ये सेवा थोड़े हिस्से आई, हर कोई नहीं कर सकता। मेरे घर दे विच सब तो बड़ी सिफारिश थोड़ी मेरी घर वाली है। वो राजनीति दे विच हिस्सा मेरा भी पसंद नहीं करती, आप तक लेंदी हो नहीं। अज मैं बड़ा जोर जोर ला के उन्हें स्टेज पर बुला के लिया। मैं क्या जिन्हों की रोज सिफारिश करती रहती है उन्होंने अज मैं बुलाया होया, तू भी चल। सो अज वो भी डॉक्टर है, मर जा खड़े हो कमल। हूँ इन कि इलेक्शन ना लड़ा दो कि मेरा पत्ता साफ हो जाए। इन्हें कदे राजनीति च मैं आने की इजाजत नहीं दी, लेकिन जे लड़ लवे तो मैं इससे ज्यादा कुछ नहीं आऊंगा, मैं घर का काम कर ले करूंगा। सो चंगी औरत घर दे विच होवे तां घर दे विच तरक्की होंदी है। जे घर की औरतें दुर दुर करी जाए आए आए गए तो वोटा किने पाउणियां। जब तक चंगी मां चंगी पत्नी चंगी भैन घर दे विच ना होवे, समाज दे विच कदे भी थोड़ी सम्मानता ते मानता हो ही नहीं सकती। ये मेरा पक्का इरादा है, ये मैं घर दे विच बैठ के देखिए। जे मेरी मां चंगी सी तां लोकां ने मेरे बापू नूं ते सानू शोभा दित्ती, तां मैं 3 बार MC बनिया, 2 बार म्यूनसिपल कमेटी का प्रधान बनिया, आजाद जीतिया। जे औरतां चंगियां होण घर दे विच तां घर दी तरक्की हुंदी है। तुसीं चंगियां हो, ओ इत्थे ते बड़े नारे बज रहे सी नारी शक्ति, मैं भी इहदा बहुत समर्थक है, मैं भी नारा ला दिंदा जिहड़ा तुसीं ला रहियां सी, नारी शक्ति जिंदाबाद। नारी शक्ति जिंदाबाद। सो अज तुसी जिस मसले च आए हो, मैनू भैणा ने हुक्म करिया मिलके के 22,000 पंजाब दे विच आशा वर्कर है। तुसी बहुत बड़ी गिनती दे विच आए हो, थोड़ी बहुत बड़ी कुर्बानी है। ते इना नू सिर्फ ते सिर्फ जेड़ा एक काम करदे उहदे च कमीशन मिलदा है, कमीशन 5-7-8-10 हज़ार रुपया हुंदा है, कमीशन दे नाल होर कुछ नहीं मिलदा। इस करके हाँ किन्ने भी पैसे बजते थोनू कमीशन दे ही बजते हैं, चाहे वह 10-1 हज़ार बजता, चाहे 1500, चाहे 2000। आवाज नहीं सुनती कि क्या कहना चाहती हैं, मैं पता नहीं है, तो कर रही हूं। मतलब यह है कि थोनू कमीशन मिलता है, जेड़ा तुसी घर ते रोज जांदियां किराया सूट प्रेस करना अपने पर खर्चा वह भी पूरा नहीं होंदा। मैं पता है मेरे घर थोड़ा एजेंट बैठा, सारा कुछ दसदा मैं। सो फैसला जो जिस तरीके दे नाल सानू थोड़े लीडर ने कहा वो ऐसी अज ऐलान कर रहे हैं, 14-64 करोड़ 25 लाख का तोहफा थोनू दे रहे हैं, 2500 रुपया महीना पत्ता भी थोनू मिले करेगा नाल, ये फिक्स पत्ता होएगा। ते अगली गल के 10 महीनों की ही थोनू पैसे मिलते है, 12 महीनों के नहीं मिलते, ये भी थोड़े बच्चे है ना, नहीं वो दूसरों के नाल है, वह दूसरों के नाल। 2500 रुपये का असी पत्ता दे करांगे, ते नाल 5 लाख की हैल्थ कैशलैस इंश्योरेंस थोड़ी कराई जाएगी,
ਇਹ ਵੀ ਪੰਜਾਬ ਸਰਕਾਰ ਆਪਣੇ ਵੱਲੋਂ ਕਰਾ ਕੇ ਦੇਵੇਗੀ ਤੁਹਾਨੂੰ ਕਿਉਂਕਿ ਬੜਾ ਰਿਸਕੀ ਕੰਮ ਤੁਸੀਂ ਕਰਦੇ ਹੋ ਇਹ ਬਹੁਤ ਜ਼ਰੂਰੀ ਹੈ ਅਤੇ ਇਸ ਦੇ ਨਾਲ ਪ੍ਰਸ਼ੂਤਾ ਛੁੱਟੀ ਕਿਉਂਕਿ ਔਰਤਾਂ ਨੇ ਅਸੀਂ ਵੀ ਔਰਤਾਂ ਦੇ ਘਰ ਜਨਮੇ ਔਰਤਾਂ ਤੋਂ ਜਨਮੇ ਉਹਦੇ ਵਾਸਤੇ ਛੁੱਟੀ ਚਾਹੀਦੀ ਹੈ ਉਹ ਪ੍ਰਸ਼ੂਤਾ ਛੁੱਟੀ ਵੀ ਤੁਹਾਡੀ ਅਸੀਂ ਸੈਂਕਸ਼ਨ ਕਰ ਰਹੇ ਹਾਂ ਕਿ ਅੱਗੇ ਤੋਂ ਜਦੋਂ ਵੀ ਲੋੜ ਹੈ ਤਾਂ ਮਿਲੇ ਕਰੇਗੀ ਜਿੰਨੀ ਦੂਸਰਿਆਂ ਨੂੰ ਮਿਲਦੀ ਪੱਕੇ ਕਰਮਚਾਰੀਆਂ ਨੂੰ ਉਹ ਤੁਹਾਨੂੰ ਵੀ ਮਿਲੇ ਕਰੇਗੀ ਇਹ ਵੀ ਤੁਹਾਡਾ ਅਸੀਂ ਫੈਸਲਾ ਕਰ ਲਿਆ ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕ ਇਸ ਦੇ ਨਾਲ ਹੀ ਅੱਜ ਸਾਡੇ ਕੋਲ 19,300 ਸਕੂਲਾਂ ਦੇ ਵਿੱਚ 42,205 ਮਿਡ ਡੇ ਮੀਲ ਵਰਕਰ ਲੱਗੇ ਹੋਏ ਆ ਜਿਹੜੇ ਤੁਹਾਡੇ ਵਿਚਕਾਰ ਆ ਕੇ ਬੈਠੇ ਇਹ ਜਿੰਨੀਆਂ ਤਾੜੀਆਂ ਵੱਜਦੀਆਂ ਉਹਨਾਂ ਦੀਆਂ ਆਈਆਂ ਭੈਣਾਂ ਦੀਆਂ ਔਰ ਇਹਨਾਂ ਨਾਲ ਬੜਾ ਅਨਿਆਂ ਹੋ ਰਿਹਾ ਇਹਨਾਂ ਨੂੰ 2200 ਰੁਪਈਆ ਸਿਰਫ ਮਿਲਦਾ ਜਿਹਦੇ ਚੋਂ 1600 ਰੁਪਈਆ ਪੰਜਾਬ ਸਰਕਾਰ ਪਾਉਂਦੀ ਹੈ 600 ਰੁਪਇਆ ਕੇਂਦਰ ਸਰਕਾਰ ਪਾਉਂਦੀ ਹੈ ਲੇਕਿਨ 10 ਮਹੀਨਿਆਂ ਵਾਸਤੇ ਮਿਲਦਾ 12 ਮਹੀਨਿਆਂ ਦਾ ਪੂਰਾ ਨਹੀਂ ਮਿਲਦਾ ਸੋ ਅਸੀਂ ਇਹਨਾਂ ਦੇ ਨਾਲ ਮਿਲ ਕੇ ਫੈਸਲਾ ਕੀਤਾ ਕਿ 2200 ਦੀ ਜਗ੍ਹਾ ਇਹਨਾਂ ਨੂੰ 3000 ਰੁਪਈਆ ਮਹੀਨਾ ਮਿਲੇ ਕਰੇਗਾ ਤੇ ਨਾਲ ਨਾਲ 10 ਮਹੀਨਿਆਂ ਦੀ ਜਗ੍ਹਾ 12 ਮਹੀਨੇ ਹੀ ਮਿਲੇਗਾ ਇਹਦੇ ਨਾਲ 60 ਕਰੋੜ ਰੁਪਏ ਦਾ ਤੋਹਫ਼ਾ ਅੱਜ ਤੁਹਾਨੂੰ ਦੇ ਰਿਹਾ ਇਹ 1 ਤਰੀਕ ਤੋਂ ਚਾਲੂ ਹੋ ਜਾਣਾ ਅਗਲੇ ਮਹੀਨੇ ਤੇ ਮਿਲੇ ਕਰਨਗੇ ਜਦ 12 ਮਹੀਨੇ 3000 ਰੁਪਇਆ ਮਿਲਣਾ ਇਹਦਾ ਮਤਲਬ 10 ਮਹੀਨਿਆਂ ਦਾ 3600 ਰੁਪਏ ਮਹੀਨਾ ਹੋ ਗਿਆ ਤੁਹਾਡਾ 2200 ਤੋਂ ਵਧਾ ਕੇ 3600 ਸਮਝੋ ਹੋ ਰਿਹਾ ਜਿਹੜਾ ਕਿ 12 ਮਹੀਨਿਆਂ ਤੁਹਾਨੂੰ 3000 ਰੁਪਇਆ ਮਿਲੇ ਕਰਨਾ ਇਸ ਦੇ ਨਾਲ ਹੀ ਇਹਨਾਂ ਨੂੰ ਵੀ ਜੇ ਪ੍ਰਸ਼ੂਤਾ ਛੁੱਟੀ ਦੀ ਜ਼ਰੂਰਤ ਹੈ ਤਾਂ ਇਹਨਾਂ ਨੂੰ ਮਿਲੇ ਕਰੇਗੀ ਅਤੇ ਅੱਜ ਮੈਂ ਤੁਹਾਨੂੰ ਇਹ ਐਲਾਨ ਕਰਕੇ ਆਪਣੀ ਕੈਬਨਿਟ ਦਾ ਤੁਹਾਡੇ ਮੰਤਰੀ ਸਾਹਿਬ ਦਾ ਅਤੇ ਸਾਬਕਾ ਮੰਤਰੀ ਸਾਹਿਬ ਦਾ ਅਤੇ ਪਹਿਲੀ ਵਾਰ ਸਟੇਜ ਤੋਂ ਆਪਣੀ ਪਤਨੀ ਦਾ ਧੰਨਵਾਦ ਕਰ ਰਿਹਾ ਕਿ ਮੇਰੇ ਤੋਂ ਬਹੁਤ ਚੰਗਾ ਕੰਮ ਇਹਨਾਂ ਨੇ ਕਰਾਇਆ ਤੁਹਾਡੀ ਸਾਰਿਆਂ ਦੀ ਨੂੰ ਬਹੁਤ ਬਹੁਤ ਵਧਾਈ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਤੁਹਾਨੂੰ ਅਗਾਂਹ ਵਧਾਵੇ ਤੁਹਾਡੇ ਪਰਿਵਾਰ ਤਕੜੇ ਹੋਣ ਤੁਹਾਡੇ ਪਰਿਵਾਰਾਂ ਦੇ ਵਿੱਚ ਪੜ੍ਹਾਈ ਆਵੇ ਤੁਹਾਡੇ ਮੁੰਡੇ ਅੱਗੇ ਨੂੰ ਚਰਨਜੀਤ ਚੰਨੀ ਵਾਂਗੂ ਅੱਗੇ ਵਧਣ ਮੁੱਖ ਮੰਤਰੀ ਬਣਨ ਮੰਤਰੀ ਬਣਨ MLA ਬਣਨ 8 ਅਤੇ IAS IPS ਬਣਨ ਜਦ ਤੱਕ ਸਾਡੇ ਪਰਿਵਾਰਾਂ ਦੇ ਵਿੱਚ ਕਿਉਂਕਿ ਤੁਸੀਂ ਵੀ ਸਾਰੇ ਲਗਭਗ ਗਰੀਬ ਪਰਿਵਾਰਾਂ 'ਚੋਂ ਜਦ ਤੱਕ ਮਿਡਲ ਕਲਾਸ ਦੇ ਹੋ ਜਦ ਤੱਕ ਸਾਡੇ ਪਰਿਵਾਰਾਂ ਦੇ ਵਿੱਚ ਚੰਗੀ ਪੜ੍ਹਾਈ ਨਹੀਂ ਆਉਂਦੀ ਜਦ ਤੱਕ ਸਾਡੇ ਪਰਿਵਾਰ ਤਰੱਕੀ ਨਹੀਂ ਕਰ ਸਕਦੇ ਇਸ ਕਰਕੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਚੰਗੀ ਪੜ੍ਹਾਈ ਦੇ ਸਾਧਨ ਬਣਾਉਣੇ ਹੈ ਚੰਗੀ ਪੜ੍ਹਾਈ ਦਾ ਸਿਸਟਮ ਤਿਆਰ ਕਰਨਾ ਹੈ ਉਹਦੇ ਵਾਸਤੇ ਅਸੀਂ ਪੂਰਾ ਪ੍ਰੋਗਰਾਮ ਚਾਕ ਆਊਟ ਕੀਤਾ ਹੈ ਸਮਾਂ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਾਂਗੇ ਕਈ ਕਹਿੰਦੇ ਜੀ ਆਮ ਆਦਮੀ ਵਾਲੇ ਕਹਿੰਦੇ ਤੁਸੀਂ ਅਕਾਲੀ ਵੀ ਦੇਖ ਲਏ ਕਾਂਗਰਸੀ ਵੀ ਦੇਖ ਲਏ ਐਤਕੀ ਸਾਨੂੰ ਦੇਖੋ ਮੈਂ ਕਹਿੰਦਾ ਵੀ ਤੁਸੀਂ ਬਾਦਲ ਵੀ ਦੇਖ ਲਿਆ ਕੈਪਟਨ ਵੀ ਦੇਖ ਲਿਆ ਸਾਨੂੰ ਤਾਂ 2-2.5 ਮਹੀਨੇ ਹੀ ਦੇਖਿਆ ਹੁਣ ਅੱਗੇ ਨੂੰ ਸਾਨੂੰ ਵੀ ਦੇਖ ਲਓ ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਅਸੀਂ ਗਰੀਬੀ ਦਾਅਵੇ ਦੇ ਵਿੱਚ ਹੰਢਾਏ ਹੈ ਮੁਸ਼ਕਲਾਂ ਹੰਢਾਈਆਂ ਮਿਡਲ ਕਲਾਸ ਦੇ ਵਿੱਚ ਹੰਢਾਈਆਂ ਉਹਨਾਂ ਮਸਲਿਆਂ ਦਾ ਹੱਲ ਕਰਨਾ ਅਤੇ ਅੱਜ ਇੱਕ ਬਹੁਤ ਵੱਡੇ ਮਸਲੇ ਦਾ ਹੱਲ ਜਿਹੜਾ ਤੁਹਾਡਾ ਮੈਂ ਕਰਿਆ ਸਾਡੀ ਕੈਬਨਿਟ ਨੇ ਕੀਤਾ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਵਧਾਈ ਹੋਵੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਫਿਰ ਵੀ ਅੱਜ ਤੇ ਇੱਕ ਗੱਲ ਲਿਖ ਲਓ ਕਿ ਜਿਹਦੀ ਕੋਈ ਸਿਫਾਰਿਸ਼ ਨਹੀਂ ਉਹਦੀ ਚਰਨਜੀਤ ਚੰਨੀ ਸਿਫਾਰਿਸ਼ ਹੈ ਆਸ਼ਾ ਵਰਕਰ ਅਤੇ ਮਿਡ ਡੇ ਮੀਲ ਵਰਕਰ ਮੇਰੀਆਂ ਸਕੀਆਂ ਭੈਣਾਂ ਮੈਂ ਤੁਹਾਡੇ ਤੋਂ ਰੱਖੜੀ ਬਣਾਉਣ ਵਾਲਾ ਹੈ ਤੁਸੀਂ ਮੇਰੇ ਘਰ ਆਉਣਾ ਤੁਹਾਡਾ ਭਾਈ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹੈ
वाहिगुरु जी का खालसा, वाहिगुरु जी की फतेह।